ਕੱਪੜੇ ਦਿੱਤੇ ਨਾ ਕੱਲ ਪ੍ਰਧਾਨਗੀ ਮੰਡਲ ਮੇਰੇ ਪੋਖੜ ਧਾਲ ਤੇ ਬੈਠੇ ਜੁਝਾਰੂ ਸਾਥੀਓ ਤੇ ਇਸ ਮੋਰਚੇ 'ਚ ਪੱਕੇ ਪੈਰ ਜਮਾ ਕੇ ਬੈਠੇ ਮੇਰੇ ਕਿਸਾਨੋ ਤੇ ਭਰਾਓ ਭੈਣੋ ਭਰਾਓ, ਮੈਂ ਇੱਕ ਵੱਖਰਾ ਕਿਸਮ ਦਾ ਨਾਰਾ ਲਾਉਣ ਲੱਗਾ ਤਾਂ ਕਿ ਤੁਹਾਡੀ ਸੁਸਤੀ ਉਦਾਸੀ ਉਹਦੇ ਰਾਹੀਂ ਨਿਕਲ ਕੇ ਬਾਹਰ ਚਲੇ ਜਾਏ। ਮੈਂ ਕਹਿਣਾ ਕਿਸਾਨ ਮੋਰਚਾ ਪੁਕਾਰਦਾ, ਤੁਸੀਂ ਕੀ ਕਹਿਣਾ ਫਿੱਟੇ ਮੂੰਹ ਗਦਾਰਦਾ, ਇਹ ਬੜਾ ਤਕੜੇ ਹੋ ਕੇ ਕਹਿਣਾ ਪੈਣਾ। ਕਿਸਾਨ ਮੋਰਚਾ ਪੁਕਾਰਦਾ, ਨਹੀਂ ਅਜੇ ਪਿੱਛੇ ਤੱਕ ਨਹੀਂ ਗਈ ਗੱਲ, ਗੱਲ ਤੇ ਅੱਜ ਸਾਰਾ ਇਹੋ ਹੀ ਕੱਢਣ ਡੈ ਗੁੜੀ। ਕਿਸਾਨ ਮੋਰਚਾ ਪੁਕਾਰਦਾ, ਕਿਸਾਨ ਮੋਰਚਾ ਪੁਕਾਰਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਨਾਲ ਦੂਜਾ ਮੈਂ ਕਹੂੰਗਾ ਕਿਸਾਨ ਮੋਰਚਾ ਪੁਕਾਰਦਾ ਠਿੱਟੇ ਮੂੰਹ ਮੋਦੀ ਸਰਕਾਰ ਦਾ, ਕਿਸਾਨ ਮੋਰਚਾ ਪੁਕਾਰਦਾ, ਜ਼ੋਰ ਨਾ ਲਾਓ, ਕਿਸਾਨ ਮੋਰਚਾ ਪੁਕਾਰਦਾ। ਸਾਥੀਓ ਅਸੀਂ ਇਹ ਮੋਰਚਾ ਬੜੇ ਲੰਬੇ ਸਮੇਂ ਤੋਂ ਚਲਾ ਰਹੇ ਹਾਂ। ਇਸ ਮੋਰਚੇ ਦੇ ਲਈ ਅਸੀਂ ਅੱਜ ਸਾਰੇ ਭਾਰਤ ਭਰ ਵਿੱਚੋਂ ਇਹਨਾਂ ਤਿੰਨ ਕਾਲੇ ਕਾਨੂੰਨਾਂ ਨੂੰ ਜਿਹੜਾ ਮਨੁੱਖਤਾ ਦੇ ਵਿਰੁੱਧ ਆ ਉਹਨਾਂ ਨੂੰ ਰੱਦ ਕਰਾਉਣ, ਬਿਜਲੀ ਦਾ ਬਿੱਲ ਵਾਪਸ ਕਰਵਾਉਣ, ਇੱਕ ਨਵਾਂ ਕਾਨੂੰਨ MSP ਦਾ ਇਹਦਾ ਸਰਕਾਰੀ ਤੌਰ 'ਤੇ ਖਰੀਦ ਨੂੰ ਚਾਲੂ ਕਰਾਉਣ, ਇਹਦਾ ਕਾਨੂੰਨ ਬਣਾਉਣ ਲਈ ਅਸੀਂ ਆਏ। ਸੋ ਇਸ ਮੋਰਚੇ ਦੇ ਵਿੱਚ ਬੜੀ ਚੜ੍ਹਦੀ ਕਲਾ ਰਹੀ ਆ ਅਤੇ ਚੜ੍ਹਦੀ ਕਲਾ ਹੈ ਆ। ਇਹਦੇ ਵਿੱਚ ਅਸੀਂ ਅਥਾਹ ਕੁਰਬਾਨੀਆਂ ਕੀਤੀਆਂ। ਅੱਜ ਅਸੀਂ 150 ਤੋਂ ਉੱਪਰ ਸਾਡੇ ਸਾਥੀ ਮੋਰਚੇ ਦੀ ਭੇਟ ਚੜ੍ਹ ਗਏ, ਅਜੇ ਪਤਾ ਨਹੀਂ ਕਿੰਨੇ ਸੈਂਕੜੇ ਲੋਕ ਕੁਰਬਾਨੀਆਂ ਚੜ੍ਹਨਗੇ, ਪਰ ਸਾਨੂੰ ਅੱਜ ਗੁਰੂ ਗੋਬਿੰਦ ਸਿੰਘ ਦੇ ਯੁੱਧ ਵੱਲ ਵੇਖਣਾ ਚਾਹੀਦਾ। ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚੋਂ ਇਹ ਪ੍ਰਸੰਗ ਤਾਂ ਬਹੁਤ ਵੱਡਾ ਵਾ, ਮੈਂ ਇਸ਼ਾਰੇ ਨਾਲ ਦੱਸਣਾ ਚਾਹੁੰਦਾ, ਨਿਕਲੇ ਪਰਿਵਾਰ ਵਿਛੜ ਗਿਆ, ਦੁਬਾਰਾ ਯੁੱਧ ਨੂੰ ਸ਼ੁਰੂ ਕੀਤਾ। ਅਸੀਂ ਤਾਂ ਜਦੋਂ ਇੱਥੇ ਬੈਠੇ ਹਾਂ ਕੋਈ ਸਾਡਾ ਪਰਿਵਾਰ ਨਹੀਂ ਵਿਛੜਿਆ, ਐਵੇਂ ਹੀ ਤੁਹਾਡੇ ਮਨਾਂ 'ਚ ਪਤਾ ਨਹੀਂ ਕੀ ਗੱਲ ਆ ਗਈ ਆ। ਇਸ ਮੋਰਚੇ ਦੀ ਚੜ੍ਹਦੀ ਕਲਾ 'ਚ ਲਈ ਸਾਨੂੰ ਉਹਦੇ ਤੋਂ ਊਰਜਾ ਲੈਣੀ ਚਾਹੀਦੀ। ਗੁਰੂ ਗੋਬਿੰਦ ਸਿੰਘ ਨੇ ਕਿਸ ਤਰ੍ਹਾਂ ਲੋਕਾਂ ਨੂੰ ਮੁੜ ਕੇ ਇਕੱਠਿਆਂ ਕੀਤਾ, ਮਾਈ ਭਾਗੋ ਨੇ ਕਿਸ ਤਰ੍ਹਾਂ ਮਗਰ ਮੁੜ ਕੇ ਜਿਹੜੇ ਬਦਾਵਾ ਦੇ ਕੇ ਗਏ ਸੀ ਉਹ ਕਿਤਨਾ ਲਿਆਂਦੇ। ਕੱਲ੍ਹ ਅਸੀਂ ਖਲੋਤੇ ਸਾਂ, ਪਿਛਲੇ ਬੰਨੇ ਹਰਿਆਣੇ ਦੀਆਂ ਬੀਬੀਆਂ ਕੀ ਕਹਿ ਰਹੀ ਸੀ, ਵੇ ਵੀਰੋ ਮੁੜ ਕੇ ਆ ਜਿਓ, ਵੇ ਵੀਰੋ ਮੁੜ ਕੇ ਆ ਜਿਓ, ਵੇ ਵੀਰੋ ਮੁੜ ਕੇ ਆ ਜਿਓ। ਭਾਵ ਸੀ, ਕਿੰਨੀ ਭਾਵਨਾ ਸੀ ਉਹਨਾਂ ਦੀ ਆਪਣੇ ਭਰਾਵਾਂ ਨੂੰ, ਵੀ ਇਸ ਮੋਰਚੇ ਨੂੰ ਉਤਰਾ ਹੀ ਆਪਾਂ ਚੜ੍ਹਦੀ ਕਲਾ 'ਚ ਰੱਖਣਾ ਜਿਸ ਤਰ੍ਹਾਂ ਅਸੀਂ ਇਹਨੂੰ ਲੈ ਕੇ ਤੁਰੇ ਸਾਂ। ਸੋ ਸਰਕਾਰਾਂ ਦੀਆਂ ਇਸ ਮੋਰਚੇ ਨੂੰ ਢਾਹ ਲਾਉਣ ਲਈ, ਇਸ ਮੋਰਚੇ 'ਚ ਪਾੜ ਪਾਉਣ ਲਈ ਤੁਹਾਡੇ ਸਾਹਮਣੇ ਬਿਲਕੁਲ ਨਕਸ਼ਾ ਸਾਫ਼ ਹੋ ਗਿਆ। ਵੇਖੋ ਲਾਲ ਕਿਲ੍ਹੇ ਦੇ ਆਲੇ ਦੁਆਲੇ ਪੁਲੀਸ, ਅੱਗੇ ਪੁਲੀਸ, ਪਿੱਛੇ ਪੁਲੀਸ, ਉੱਥੇ 24 ਘੰਟੇ ਪਹਿਰਾ ਰਹਿੰਦਾ ਜਿਹੜਾ ਤਿਰੰਗਾ। 15 ਅਗਸਤ ਦੀ ਰਾਤ ਨੂੰ ਅੱਧੀ ਰਾਤੇ ਜਦੋਂ ਆਜ਼ਾਦੀ ਮਿਲੀ, ਅੰਗਰੇਜ਼ਾਂ ਨੂੰ ਬਾਹਰ ਕੱਢਿਆ ਬੜੀਆਂ ਕੁਰਬਾਨੀਆਂ ਕਰਕੇ, ਉਹ ਜਿਹੜਾ ਝੰਡਾ ਚਲਾਇਆ ਉਹਦੀ ਰਾਖੀ ਲਗਾਤਾਰ ਹੀ ਪੁਲੀਸ ਉੱਥੇ ਕਰਦੀ ਆ। ਪਰ ਵੇਖਿਆ ਕਿ ਰਾਤ ਨੂੰ ਇੱਕ ਬੜੀ ਡੂੰਘੀ ਚਾਲ ਦੇ ਨਾਲ
पहला ही उहदे च 150-200 बंदे उहदे च वार दित्ते मोदी सरकार ने। मोदी सरकार दा जिहड़ा लपटैणिया अमित शाह ने वह वार के उन्हां नूं रस्ता दिता। मैं दौर नहीं पाउंदा, बहुत कल दे साथी साढ़े कह गए। इहदे विच राज्यवाल कुलवंत सिंह बाकी सारे इहदे उत्ते रजिंदर सोनी, मैं दोहरा नहीं पाउणा चाहुंदा। उहदे 23 ट्रैक्टर, 2 ट्रैक्टर किसे गली दे बाजार चों लंघ जाण ते सारे बाजार वालियां नूं पता लग जांदा 23 ट्रैक्टर चले गए। 150-200 उहदे च होर लोक वड़ गए। 4 घंटे नंगा नाच होया, 4 घंटे दुनिया दे विच इक ऐसा काला दिन बनाता मोदी दी सरकार अमित शाह ने। जिहड़ा गृह मंत्री आ कीता क्यों आ? क्योंकि इस मोर्चे दियां गूंजा इंग्लैंड, इस मोर्चे दियां गूंजा कैलीफोर्निया, इहदियां वाशिंगटन, इहदियां आस्ट्रेलिया च, इहदा सारी दुनिया दे विच जिथे जिथे लोग वसदे आ ते खेती करदे उत्थे चले गए। उन्हें इस मोर्चे नूं ढाल लाउण लई गदार लभे। मैं उन्हां दा नां सीधा नहीं लैंदा पर बड़ा लिया गया। वह लोग जंडियाले गुरु बैठे, जदों लागों की लंघ के आए तो सानू छिब्बियां देण किधर चले जे? दिल्ली कड़ी तुसीं फतेह करनी आ, कड़ी दिल्ली वल चले जे? 13 दिनों बाद साढ़े मगर दिल्ली आ गए। ये बड़ी हकीकत समझण वाली है। लियाया कौन? अमित शाह दी पुलिस। आओ साढ़े अगे लिया के बहाता। उदन दे ही कह रहा, मैं अंदर दियां गल्लां इन्नियां बाहर नहीं दसदा, पर इशारे ना दसूंगा। उन्हां दी मुख मंग की सी? लाल किले दे झंडा चढ़ाउणा। असीं लाल किले दे जाणा उरा रहना ही नहीं। मैं तुहानूं दस दिना भई मैनूं दसो असीं आए कदे लई आ? असीं कानून रद्द कराउण लई आए हां। असीं जारो MSP साडी मकई रुल गई। हरियाणे वाले दा बाजरे नूं किसे नहीं पुछिया, मध्य प्रदेश दियां दालां नूं किसे नहीं पुछिया, सब्जियां साडियां रुल गईयां। नासक दे विच किसे ने आलूआं दा मुल नहीं पाया। असीं जिहड़ा किसान है उहदे सिर ते पग रखण लई आए हां। पगड़ी संभाल जट्टा, पगड़ी संभाल ओए, लुट लिया माल तेरा अदानी ते बानी ने, होश नूं संभालो। असीं ये प्रोग्राम लेके आए हैं। वो लोग उन्हां लोकां दे नाल अंदर खाते खुफिया गल्लां होईयां, ये लम्मी गल है, पर उन्हां लोकां नूं नाल लैके उहदा मंतव की सीगा? ये मंतव समझो, अहीं उहदे विच ना फस जाईए। उहदा मंतव मोदी को इक्को ही आ। जिस तरह को पलवान हुंदा, दारा पलवान जिहड़ा सी, ओह बंदे नूं चुक के ते ऐं पुहाटड़ी दे के मारदा सी। ओह धार्मिक जज्बातां नूं भड़काउंदा, ओह धर्म आधारित देश बनाउण लई कुछ भी करन नूं तिआर आ। मोदी उहदियां चालां तों सानूं बचण दी लोड़ आ। इह आ मैं अज इस गल दी तुहानूं गल दसणा चाहुंदा। उत्थे झंडा चला के वो अपने वोट बैंक नूं पक्कियां करना चाहुंदा। वो इस सारे साडे अंदोलन नूं सिखां दा अंदोलन साबित करना चाहुंदा। पर गल नंगी हो गई है। सिख हुंदा कौन आ? सिख हुंदा भाई लालो दा सिख, जिहड़ा सरबत दे भले लई गल करदा, जिहड़ा बराबरती दी गल करदा। ਉਹ ਇਹ ਵੀ ਕਹਿੰਦਾ ਬਾਬੇ ਨਾਨਕ ਦੀ ਖੇਤੀ ਨਾ ਉਜੜ ਜਾਏ। ਕਿਤੇ ਉਜੜ ਰਹੀ ਹੈ, ਬਾਬੇ ਦੀ ਨਾਨਕ ਦੀ ਖੇਤੀ ਉਜਾੜਨਾ ਚਾਹੁੰਦੇ ਹੋ? ਸੋ ਇਸ ਕਰਕੇ ਅੱਜ ਇਹ ਸਾਡਾ ਜਿਹੜਾ ਮੋਰਚਾ ਅਸੀਂ ਪਰਸੋਂ ਤੋਂ ਵੇਖਣ ਡਏ ਹਾਂ, ਉਹ ਯਾਰੋ ਜਿਸ ਤਰ੍ਹਾਂ ਉਹ ਸਾਡੇ ਰੂਟ ਰੋਕੇ, ਸਾਡੀ ਜੀਪ ਸਭ ਤੋਂ ਅੱਗੇ ਸੀ। ਰਾਜੇਵਾਲ ਸੀ, ਮੈਂ ਸਾਂ, ਅਮਰਜੀਤ ਸਿੰਘ ਸੀ ਸਾਡੇ ਨਾਲ, ਲੱਖੋਵਾਲ ਸੀਗੇ, 5-4 ਆਗੂ ਅਸੀਂ ਅੱਗੇ ਸਾਂ।
ਸਾਡੇ ਨਾਲ 40 ਕਿਲੋਮੀਟਰ ਤੱਕ ਮੁੰਡੇ ਭੱਜੇ ਹੀ ਗਏ ਭੱਜੇ ਹੀ ਗਏ ਭੱਜੇ ਕਿਹੜੇ ਭੱਜੇ ਜਿਹੜੇ ਮੋਦੀ ਦੇ ਵਿਰੁੱਧ ਇਹਨਾਂ ਕਾਨੂੰਨਾਂ ਨੂੰ ਰੱਦ ਕਰਾਉਣਾ ਚਾਹੁੰਦੇ ਸਨ ਇੱਧਰ ਵੀ ਧਮਾਲਾਂ ਪਾਉਂਦੇ ਗਏ ਸਾਡੀਆਂ ਗੱਡੀਆਂ ਜਿੱਥੇ ਪਹੁੰਚੀਆਂ ਉੱਥੇ ਬੜਾ ਭੀੜ ਭੜੱਕਾ ਸੀਗਾ ਇਹ ਅਹਿਮਦ ਸ਼ਾਹ ਨੇ ਬੜੇ ਮਕਾਰ ਭਰੇ ਦੇ ਨਾਲ ਸਾਨੂੰ ਉਹ ਗੱਲ ਯਾਦ ਆਉਂਦੀ ਹੈ ਪਿਛਲੀਆਂ ਜਦੋਂ ਮੀਟਿੰਗ ਮੁੱਕੀ 22 ਤਰੀਕ ਨੂੰ ਕਹਿੰਦਾ ਆ ਜਿਹੜਾ ਖੇਤੀਬਾੜੀ ਮੰਤਰੀ ਹੈ ਤੁਸੀਂ 26 ਦੀ ਤਿਆਰੀ ਕਰੋ ਅਸੀਂ ਵੀ 26 ਦੀ ਤਿਆਰੀ ਕਰਾਂਗੇ ਉਹ ਤਿਆਰੀ ਆ ਉਦਣ ਦੀ ਤਿਆਰੀ ਕਰਨ ਡਿਆ ਸੀ ਵੀ ਇਸ ਮੋਰਚੇ ਨੂੰ ਢਾਹ ਕਿਵੇਂ ਲਾਉਣੀ ਆ ਪਰ ਮੈਂ ਤੁਹਾਨੂੰ ਕਹਿੰਦਾ ਅਹਿਮਦ ਸ਼ਾਹ ਦਾ ਪਿਓ ਵੀ ਉਹਦੇ ਦਾਦੇ ਵੀ ਸਾਡੇ ਮੋਰਚੇ ਨੂੰ ਢਾਹ ਨਹੀਂ ਲੈ ਸਕਦੇ ਮੋਰਚਾ ਅੱਗੇ ਨੂੰ ਵੀ ਅੱਗੇ ਜਾਏਗਾ ਇਹ ਰੀਗਰੁੱਪਿੰਗ ਕਰਨੀ ਪੈਂਦੀ ਹੁੰਦੀ ਹੈ ਮੈਂ ਫਿਰ ਗੁਰੂ ਗੋਬਿੰਦ ਸਿੰਘ 'ਤੇ ਆਉਣਾ ਜਦੋਂ ਦੁਬਾਰਾ ਫਿਰ ਫੌਜ ਤਿਆਰ ਕੀਤੀ ਤੁਸੀਂ ਤਾਂ ਰਾਤੋ ਰਾਤ ਕਰ ਲਈ ਆ ਤੁਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਪੈਰ ਚਿੰਨ੍ਹਾਂ 'ਤੇ ਚੱਲਣ ਡਿਆ ਜੇ ਜਦੋਂ ਤਲਵੰਡੀ ਸਾਹਿਬੋ ਚਲੇ ਗਏ ਤਾਂ ਡੱਲਾ ਬੜੀ ਵੱਡੀ ਸ਼ਕਤੀ ਸੀ ਉਹਨਾਂ ਦਿਨਾਂ ਦੇ ਵਿੱਚ ਉਹ 400-500 ਆਪਣੇ ਸਾਥੀ ਜਾਂ ਸਿੱਖ ਲੈ ਕੇ ਨਾਲ ਆ ਗਿਆ ਕਹਿੰਦਾ ਗੁਰੂ ਜੀ ਤੁਸੀਂ ਮੈਨੂੰ ਯਾਦ ਨਹੀਂ ਕੀਤਾ ਮੈਂ ਤਾਂ ਰੰਗਜੇਬ ਦੀਆਂ ਜੜ੍ਹਾਂ ਹਿਲਾ ਦੇਣੀਆਂ ਸੀ ਆ ਮੈਂ ਇੱਕ ਬੰਦੂਕ ਲਿਆ ਤੁਹਾਡੇ ਲਈ ਬੰਦੂਕ ਇਹ ਪਠਾਣੀ ਬੰਦੂਕ ਆ ਇਹ ਜਦੋਂ ਜਾਂਦੀ ਵੇਂਦੀ ਨਹੀਂ 10-10 ਬੰਦੇ ਚੀਰ ਦਿੰਦੀ ਰੱਖ ਦਿੱਤੀ ਗੁਰੂ ਸਾਹਿਬ ਨੇ ਇਉਂ ਵੇਖੀ ਬੰਦੂਕ ਤਾਂ ਬੜੀ ਸੋਹਣੀ ਸੀ ਬੜੇ ਉੱਤੇ ਗਾਨੇ ਮਾਨੇ ਬੰਨ ਕੇ ਲਿਆਂਦੇ ਸੀ ਆਂਦੇ ਡੱਲਿਆ ਪਰਖੀਏ ਫਿਰ ਵੀ ਕਿੰਨਿਆਂ ਬੰਦਿਆਂ ਦੇ ਵਿੱਚੋਂ ਦੀ ਲੰਘਦੀ ਹੈ ਇਹਦੀ ਗੋਲੀ ਦੋਹਾਂ 'ਚੋਂ ਦੀ ਲੰਘਦੀ ਤਿੰਨਾਂ 'ਚੋਂ ਲੰਘਦੀ ਚੌਂ 'ਚੋਂ ਆਉਂਦੀ ਜੀ ਇਹ ਤਾਂ ਵੇਖੋ ਤੁਸੀਂ ਵੇਖਿਓ ਕਿਤਨਾ 7-7 ਬੰਦੇ ਮਾਰੇ ਗਏ ਉਹ ਆਉਂਦੇ ਫਿਰ ਅਗਲੇ ਬੰਨੇ ਆ ਜਾ ਹਿੱਲ ਗਿਆ ਜਿਤਨਾ ਹੁਣ ਅਹਿਮਦ ਸ਼ਾਹ ਹੁਣੀ ਹਿੱਲੇ ਬੜੀ ਚਾਲ ਤਾਂ ਵੱਡੀ ਚੱਲੀ ਸੀ ਪਰ ਤੁਸੀਂ ਵੇਖੋ ਉਹ ਕਹਿੰਦਾ ਨਹੀਂ ਜੀ ਇਹ ਜੀ ਥੋੜ੍ਹਾ ਜਿਹਾ ਨਾ ਲਾਗੇ ਬੈਠਾ ਪਛਾਂ ਹੋ ਗਿਆ ਉਹ ਕਹਿੰਦੇ ਮੈਂ ਆਪਣੇ ਸਿੰਘਾਂ ਨੂੰ ਆਵਾਜ਼ ਮਾਰਾਂ ਸਵੇਰ ਦਾ ਵੇੜਾ ਸੀ ਜੰਗਾਂ ਲੜਦੇ ਆ ਰਹੇ ਸੀ ਨਹਾ ਰਹੇ ਸੀ ਲਾਗੇ ਛਪੜੀ ਉਦੋਂ ਤਲਾਅ ਨਹੀਂ ਸੀ ਹੁੰਦੇ ਬੜੀ ਪੁਰਾਣੀ ਗੱਲ ਆ 325 ਸਾਲ ਹੋ ਗਏ ਆ ਸਿੰਘਾਂ ਨੂੰ ਆਵਾਜ਼ ਮਾਰੀ ਕਿਸੇ ਦੇ ਕੇਸ ਬੱਧੇ ਕਿਸੇ ਦੇ ਕੇਸ ਨਹੀਂ ਬੱਧੇ ਪਿਓ ਪੁੱਤ ਆ ਗਏ ਉਹ ਕਹਿੰਦਾ ਮੈਂ ਆ ਬੰਦੂਕ ਪਰਖਣੀ ਆ ਕਹਿੰਦੇ ਜੀ ਪਰਖੋ ਕਤਾਰ ਲੱਗ ਗਈ ਭੱਜ ਕੇ ਪਿਓ ਪੁੱਤ ਆਏ ਅੱਖਾਂ 'ਚੋਂ ਪਾਣੀ ਨਿਕਲ ਜਾਂਦਾ ਕਦੀ ਪਿਓ ਅੱਗੇ ਤੇ ਕਦੀ ਪੁੱਤ ਅੱਗੇ ਇਹ ਬੜੀ ਇਹਦਾ ਵਾਰ ਤੁਸੀਂ ਸੁਣੀ ਹੈ ਮੈਂ ਕੋਈ ਨਵੀਂ ਨਹੀਂ ਸੁਣਾ ਰਿਹਾ ਕਹਿਣਾ ਚਾਹੁੰਦਾ ਜਜ਼ਬਾ ਮੈਂ ਲਿਆਉਣਾ ਕਿੱਥੇ ਚਾਹੁੰਦਾ ਗੁਰੂ ਗੋਬਿੰਦ ਸਿੰਘ ਨੇ ਉੱਤੋਂ ਦੀਆਂ ਛੂ ਛੂ ਕਰਦਾ ਬੰਦੂਕ ਤਾਂ ਬੜੀ ਕਾਬਲ ਸੀਗੀ ਸੋ ਅੱਜ ਸਾਨੂੰ ਜਥੇਬੰਦ ਹੋਣ ਦੀ ਲੋੜ ਆ ਜਿਹੜਾ ਬੰਦਾ ਜਥੇਬੰਦਾ ਪਿੱਛੇ ਅਸੀਂ ਟਾਲੀਆਂ 'ਚ ਮੀਟਿੰਗਾਂ ਕਰਕੇ ਆਏ ਹਾਂ ਉਹ ਆਇਓ ਖਲੋਤੇ ਆਇਓ ਆ ਸਾਡੀਆਂ ਗੱਲਾਂ ਨੂੰ ਕੰਨ ਲਾ ਕੇ ਸੁਣ ਲੈ ਤੁਸੀਂ ਜਿਹੜਾ ਇੱਥੇ ਆਉਂਦਾ ਉਹ ਤਾਂ ਬੜਾ ਚੰਗੀ ਗੱਲ ਆ ਰੂਬਰੂ ਗੱਲਾਂ ਕਰਦੀਆਂ ਇੱਕ ਦੂਜੇ ਨੂੰ ਵੇਂਦੇ ਜੇ ਬੋਡੀ ਲੈਂਗੁਏਜ ਵੀ ਹੁੰਦੀ ਹੈ ਵੀ ਬੰਦਾ ਬੋਲਣ ਵਾਲਾ ਉਹਦਾ ਹੱਥ ਹਿਲਦਾ ਕਿ ਨਹੀਂ ਹਿਲਦਾ ਉਹਦੀ ਜ਼ਬਾਨ ਕਿਤਨਾ ਗੱਲ ਕਰਦੀ ਆ ਇਹ ਤਾਂ ਤੁਸੀਂ ਸਭਾ 'ਚ ਆਣ ਕੇ ਕਰ ਸਕਦੇ ਜੀ ਪਰ ਲੋਕ ਕੰਨ ਲਾ ਕੇ ਬੈਠੇ ਮੈਂ ਸਵੇਰੇ ਪ੍ਰਸ਼ਾਦਾ ਛਕਿਆ ਹੋਇਆ 7 ਕਿਲੋਮੀਟਰ ਦੇ ਉੱਤੇ ਉੱਥੇ ਲੋਕ ਨਾਲੇ ਪ੍ਰਸ਼ਾਦਾ ਛਕਣ ਡਏ ਆ ਅਤੇ ਨਾਲੇ ਉੱਥੇ ਪਾਠ ਸੁਣ ਰਹੇ ਸੀ ਮੇਰਾ ਭਾਵ ਆ ਵੀ ਬੜੀ ਲੋਕਾਂ 'ਚ ਲਗਨ ਆ ਬੜੀ ਸਹਿਨਸ਼ੀਲਤਾ ਵਾ ਪਰ ਜਿਹੜਾ ਮੋਦੀ ਨੇ ਇਹ ਕਲੱਸ਼ਣਪੁਣਾ ਕੀਤਾ ਪਰ ਚੰਗਾ ਹੀ ਆ ਕੋਈ ਫੋੜਾ ਜਦੋਂ ਹੋਵੇ ਤੁਸੀਂ ਵੇਖਿਆ ਬੀਬੀ ਉਹ ਲਾਲ ਜਿਹਾ ਗੁੰਮ ਹੋ ਜਾਵੇ ਬਹੁਤ ਵੱਡਾ
वो फिर डॉक्टर को कहूगा कई दिन आप टीके टूके लो कहना इन चीरा देना पैना बड़ी एन करी दे वीरा देला देला वो जो चीरा दिता तो पाक कटदा तो मुड़के दो दिन ही नवे नुरे हो जाइदा अज लोग ने वह चीरा दे के जो गदार से उन्होंने सारे लंबे कर दिता सारा मोर्चा साफ कर दिता। जे कि होर साड़ी बड़ी वड्डी लड़ाई होंगी वो गदार उहदे विच गदारी करते शायद साडा वड्डा नुकसान हो जाता। गदारी करते सानू सामने दिसण डए सी एक नहीं बड़े आ सामने वाले बैठे सारे आ दीप सिद्धू ये लखा तगाणा ये वगैरा जिहड़े बड़िया दिनां दे इत्थे लगे स्टेज दे विच भी साडे कल साढ़े साथी ने कहा है मेरे जनरल सकत्तर ने भी नाग तो साड़िया बुकलों च बैठे सप बुकल का साक आ इनू अही छेती फड़ लिया बीबी जी जदों सिरी नू हथ पा लिए ऐं बुड़कता फिर जेडे नागा नू फड़दे आ जदों सप नू फड़ना आवे सिरी नू हथ पाउंदे। सो इस करके जिहड़ा मोर्चा वा असी वो जड़े गदार सी उन्होंने सिरी तो फड़ के तोड़िया नहीं मलाड़ के बाहर सुट दते हूँ भजे जाते अमृतसर भजे जाते अमृतसर क्यों टहल सिया जेड़े कहिंदे असी दिल्ली नहीं जाना दिल्ली आके हूँ पछाण जा रहे इत्थे हरियाणे का एक रजिंदर सिंह ना वो सानू जानता ना असी उन्हूं जानते अज टैलीफोन आया आंदा जी मैं जीप बन ली अपने कुरकर क्षेत्र के लागे पिंड मैं याद नहीं आता आंदा ही लंगर भी लाया मैं लंगर नू चौड़ा कर दी यार होर हूँ वो आंदा मैं पिंडा चलिया मैं गदार नंगे करन चलिया मैं वो जिहड़े सप साडे बुकल दे उन्हां नू कढ़न चलिया मैं ना गद गद ही हो गया मीटिंग दे विच टैलीफोन आया। सो मैं बेनती करूँगा पिंडा टैलीफोन कर दिओ जे कित आगू एक अद्धे नूं जाना जाए जाओ ही पिंडा दे पिंड आ पंजाब दे 13,000 पिंड थां थां जिहड़ा संयुक्त किसान मोर्चा उहदी जितना अगे गूंजा पाईआं सी फिर घर घर दे विच गूंजा पा दीए भी आओ फिर उस दिल्ली मोर्चे नूं मंगाईए नाल ये कह दियो विच जे असी कहता सी भी हुण बस करो आटा लूण तेल ना लियाओ मेरे नाल सहमत जे ही कहता सी क्या सी ना पर नहीं हुण कह दियो हुण उतरा ही आओ जितना जंग जाने उतरा ही कमर कसा करो ताड़ी घोड़ी ते उतरा ही छोले हुण उत्थे आटा आवे उत्थे दाल होवे उत्थे तेल होवे उत्थे अग दा प्रबंध इत्थे हैगा पका दिओ फेर कोलियां नूं बीबीओ फेर छका दिओ इतना प्रशादे फेर कर दिओ मुड़के प्यो रोटी पकाउण डिया ते पुत खाण डिया ते भरा दाल बनाउण डिया ते ताया खीर बनाउण डिया ए आपां रंग बनना इत्थे किते वेख्यो इतने मैं स्टेज पर बुला रहा भी कहूंगा इतने मजूसी दी गल ना करो इतने चढ़ दी गल ना करो फिर तकड़े हो गए सारे वॉलंटियर वीर बेनती है तो जेडे वीर कबड्डी के प्लेयर आ जल्दी तो जल्दी स्टेज के पिछे तुरंत पहुंचो बहुत उन्होंने जरूरी मैसेज आ कि वह तुरंत स्टेज के पिछले मन्ने पहुंचन दो होर भी जिहड़े वॉलंटियर वीर है वो स्टेज के पिछे तुरंत पहुंचन अजनाला जी साथियों जदों फौज बनाई दी है तो अगले बन्ने बीबीओ कड़ी लगती इनफेंट्री जिन्हें सीधी गोली मारनी मगरले बन्ने उहदे हुंदे टैंक साड़ी जड़ी इनफेंट्री आ कबड्डी वाले बच्चे आ
ਉਹਨਾਂ ਦੇ ਨਾਲ ਆ ਜਿਹੜੇ ਵਲੰਟੀਅਰ ਆ ਉਹਨਾਂ ਨੂੰ ਬੇਨਤੀ ਕਰਦਾ ਪਿੱਛੇ ਚਲੇ ਜਾਓ, ਕੋਈ ਨਾ ਕੋਈ ਮੋਰਚੇ ਦੇ ਨਾਲ ਸੰਬੰਧ ਵਾਲੀ ਗੱਲ ਆ। ਇਸ ਮੋਰਚੇ ਦੀ ਕਿਵੇਂ ਰਾਖੀ ਕਰਨੀ ਆ ਸਾਥੀਓ, ਆਪਣੀ ਅੱਖ ਦੇਵਾਂ, ਅੱਖ ਦੇਵਾਂ, ਅੱਖ ਅੱਖ ਨੂੰ ਬਚਾ ਕੇ ਰੱਖਣਾ। ਅਸੀਂ ਵੀ ਸਾਰੇ ਕੱਲ੍ਹ ਅਸੀਂ ਜੁੜੇ ਹਾਂ, ਹਰਿਆਣਾ ਜੁੜਿਆ ਸਾਰੇ, ਉਹਨਾਂ ਨੂੰ ਕਿਹਾ, ਉਹ ਪਤਾ ਕੀ ਕਹਿੰਦੇ ਆ, ਉਹ ਛੋਹਰੇ ਨਹੀਂ ਸਾਡੇ ਕਾਬੂ, ਛੋਹਰੇ ਨਹੀਂ ਸਾਡੇ ਕਾਬੂ ਆਉਂਦੇ। ਮੈਂ ਛੋਹਰੇ 'ਤੇ ਕਾਬੂ ਆ, ਤੁਸੀਂ ਨਹੀਂ ਕਾਬੂ ਆਉਣ ਡੈ। ਮੇਰੀ ਗੱਲ ਨੂੰ ਸਮਝਦੇ ਜੇ, ਜਿਹੜੇ ਆਗੂ ਦੇ ਮਨ ਵਿੱਚ ਹੀ ਕੋਈ ਭੁਲੇਖਾ ਵਾ, ਉਹਦੇ ਛੋਹਰੇ ਕਿੱਥੋਂ ਕਾਬੂ ਆਉਣੇ ਆ। ਇੱਥੇ ਵੀ ਸਾਡੇ ਕਈ ਮੁੰਡੇ ਮੁੰਡੇ ਕਹਿੰਦੇ, ਮੁੰਡੇ ਤਾਂ ਸਾਡੇ ਆ ਯਾਰ, ਮੁੰਡੇ ਸਾਨੂੰ ਅਕਲਾਂ ਦੇਣ ਡੈ ਆ। ਕੋਈ ਸਾਨੂੰ ਮੁੰਡਿਆਂ 'ਤੇ ਬੇਪ੍ਰਤੀਤੀ ਨਹੀਂ ਗੀ। ਨੌਜਵਾਨ ਹਮੇਸ਼ਾ ਹਿਰਦੇ ਦਾ ਸੱਚਾ ਹੁੰਦਾ, ਮਨ ਦਾ ਪੱਕਾ ਹੁੰਦਾ, ਉਹਨਾਂ ਨੂੰ ਵਰਗਲਾਇਆ ਜਾਂਦਾ ਵਾ। ਜਿਹੜੀ ਅਹਿਮਦ ਸ਼ਾਹ ਨੇ ਚਾਲ ਖੇਡੀ ਸੀ, ਉਹ ਤਾਂ ਤੁਸੀਂ ਤੈਸ਼ ਨੈਸ਼ ਕਰ ਦਿੱਤੀ ਆ। ਹੁਣ ਨਵੀਆਂ ਗੋਲੀਆਂ ਗੁੱਟੇ ਖੇਡੇਗਾ। ਤੁਹਾਨੂੰ ਯਾਦ ਆ ਜੰਮੂ ਕਸ਼ਮੀਰ ਵਿੱਚ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਪੁੱਤ ਜੀਣ, ਆਪੇ ਗੋਲੀਆਂ ਮਾਰ ਕੇ ਆਪੇ ਫੌਜੀ ਮਾਰਦੇ, ਅਤੇ ਉਹ ਸਾਨੂੰ ਉਦੋਂ ਵਿਚਾਰ ਨਹੀਂ ਸੀ ਸਾਡੇ ਬਣੇ, ਹੁਣ ਨਹੀਂ ਅਸੀਂ ਉਹਦੀ ਅਹਿਮਦ ਸ਼ਾਹ ਦੀ ਗੱਲ ਮੰਨਣੀ। ਉਹ ਜਦੋਂ ਵਿਚਾਰ ਕੱਚੇ ਹੋਣ, ਬੰਦਾ ਜਥੇਬੰਦ ਨਾ ਹੋਵੇ, ਉਹਦੇ ਅੱਗੇ ਸੇਧ ਨਾ ਹੋਵੇ। ਅੱਜ ਸੇਧ ਕਿਹੜੀ ਬਣਾ ਲਈ ਤੁਸੀਂ? ਸਾਡਾ ਦੁਸ਼ਮਣ ਜਿੱਥੇ ਮੋਦੀ ਤਾਂ ਹੈਗਾ ਨੀਤੀਆਂ ਲਾਗੂ ਕਰਦਾ, ਅਦਾਨੀ ਅਬਾਨੀ ਚਟਾਨੀ ਇਹ ਲੋਕ। ਮੈਂ ਦੱਸਣਾ ਚਾਹੁੰਦਾ, ਪਿਛਲਿਆਂ 8 ਸਾਲਾਂ 'ਚ ਨਹੀਂ 6 ਸਾਲਾਂ 'ਚ 8 ਲੱਖ ਕਰੋੜ ਰੁਪਈਆ ਇਹ ਮੋਦੀ ਨੇ ਉਹਨਾਂ ਨੂੰ ਬਿਜਲੀ ਦੇ ਬਿੱਲ ਮਾਫ਼ ਕਰਕੇ, ਪਾਣੀ ਦੇ ਮਾਫ਼ ਕਰਕੇ 8 ਲੱਖ ਕਰੋੜ ਰੁਪਈਆ। ਸਾਡੀ MSC ਬਣਾਉਣ ਲਈ ਕਹਿੰਦਾ ਮੇਰੇ ਕੋਲ ਪੈਸਾ ਹੈ ਨਹੀਂ। ਮੈਂ ਆਰਥਿਕ ਮਾਹਰ ਹਾਂ, ਖੇਤੀਬਾੜੀ ਦਾ ਵਿਗਿਆਨੀ ਹਾਂ। ਉਹ ਸਾਰਾ 2.5 ਲੱਖ ਕਰੋੜ ਰੁਪਈਆ ਲੱਗਦਾ, 2.5 ਲੱਖ ਕਰੋੜ ਆ ਸਾਡਾ ਪੰਜਾਬ ਦੇ ਝੋਨਾ ਚੁੱਕਿਆ, ਬਾਸਪਤੀ ਚੁੱਕੀ ਆ, ਸਾਰਾ ਰੁਪਈਆ ਲੱਗਾ 26,000 ਕਰੋੜ। ਸਾਰੇ ਹਿੰਦੁਸਤਾਨ ਦੇ ਵਿੱਚ 2.5 ਲੱਖ ਕਰੋੜ ਦੇ ਨਾਲ ਆਲੂ, ਮਟਰ, ਇਹ ਟਮਾਟਰ, ਇਹ ਦਾਲਾਂ, ਇਹ ਤੇਲ, ਇਹ ਸਾਰੇ ਚੁੱਕੇ ਜਾ ਸਕਦੇ। ਕਿੰਨਾ? 2.5 ਲੱਖ ਕਰੋੜ। ਪਰ ਉਹਨੇ 6 ਸਾਲਾਂ 'ਚ ਉਹਨਾਂ ਨੂੰ 8 ਲੱਖ ਕਰੋੜ ਦੇ ਦਿੱਤਾ। ਇਹ ਪੈਸੇ ਹੈ ਨਹੀਂ, ਉਹ 2.5 ਲੱਖ ਕਰੋੜ ਇੱਕ ਵਾਰੀ ਲਾਉਣਾ ਪੈਂਦਾ, ਫਿਰ ਆ ਜਾਂਦਾ। ਬੀਬੀਓ ਮੈਨੂੰ ਸਮਝਦੇ? ਕਣਕ ਨੂੰ ਵੇਚਦੇ ਆ, ਚੌਲਾਂ ਨੂੰ ਵੇਚਦੇ ਆ, ਬਾਜਰੇ ਨੂੰ ਵੇਚਦੇ ਆ, ਮਕਈ ਨੂੰ ਵੇਚਦੇ ਆ, ਪਰ ਸਾਡੀ MSC ਵੀ ਨਹੀਂ ਬਣਾਉਂਦੇ। ਸੋ ਇਸ ਕਰਕੇ ਮੈਂ ਅਖੀਰ 'ਚ ਤੁਹਾਨੂੰ ਬੇਨਤੀ ਕਰੂੰਗਾ, ਟਾਈਮ 2-4 ਮਿੰਟ ਵੱਧ ਘੱਟ ਹੋ ਜਾਂਦਾ, ਇਹ MSP ਵਧਾਉਣੀ। ਜਿਹੜੇ ਆਉਂਦੇ ਨੇ ਸਾਡੇ ਲੇਖਾਂ 'ਚ ਕੋਈ ਰੇਖ ਵੱਜੀ ਆ, ਇਹੋ ਹੀ ਆ। ਸਾਰੀ ਦੁਨੀਆ ਦੇ ਵਿੱਚ MSP ਨੇ ਸਾਰੇ ਦੇਸ਼ ਹੀ ਬਰਬਾਦ ਕਰਤੇ। MSP ਜਦੋਂ ਮਿਲੇਗੀ, ਸਵੇਰੇ ਮੈਂ ਗੱਲਾਂ ਕਰਦਾ ਹਾਂ ਇੱਕ ਮੇਰੇ ਰੰਗ ਵਾਲਾ ਬਾਪੂ, ਡਿਗੋਰੀ ਫੜੀ ਐਵੇਂ ਹਿੱਲੀ, ਆਂਹਦਾ ਪੁੱਤਰ ਮੈਨੂੰ MSP ਦਾ ਕੀ ਲਾਭ ਹੋਊਗਾ? ਮੈਂ ਕਿੰਨੇ ਦੇ ਪਿਆਜ਼ ਲੈਂਦਾ ਹੁਣ? ਆਂਹਦਾ ਜੀ 35-40 ਤੋਂ ਤਾਂ ਘੱਟ ਨਹੀਂ ਮਿਲਦੇ। ਮੈਂ ਅਦਰਕ, ਆਂਹਦਾ ਉਹ ਤਾਂ ਅਸੀਂ ਦਾਲ 'ਚ ਪਾਉਂਦੇ ਹੀ ਨਹੀਂ ਗੇ, ਉਹੀ ਲੈ ਨਹੀਂ ਸਕਦੇ। ਮੈਂ ਲਸਣ, ਆਂਹਦਾ ਜੀ ਉਹ ਤਾਂ ਸਾਡੇ ਘਰ ਆਇਆ ਹੀ ਕਦੀ ਨਹੀਂ ਗਾ। ਉਹ ਲਸਣ, ਅਦਰਕ, ਗੰਢੇ, ਪਿਆਜ, ਆਲੂ, ਇਹ ਸਾਰਾ ਕੁਝ ਸਾਰਾ ਸਾਲ ਆ ਜਿਹੜੇ ਮੁੰਡੇ ਸਾਡੇ ਫਿਰਦੇ ਆ, ਇਹ ਸਰਕਾਰੀ ਸਟੋਰਾਂ 'ਤੇ ਬੈਠੇ ਹੋਣਗੇ, ਤੱਕੜੀ ਚਲਾਉਣਗੇ। ਪਿਆਜ ਸਾਰਾ ਸਾਲ 15 ਰੁਪਈਏ, ਆਲੂ ਸਾਰਾ ਸਾਲ 15 ਰੁਪਈਏ, ਸਾਰਾ ਸਾਲ ਅਦਰਕ 20 ਰੁਪਈਏ, ਸਾਰਾ ਸਾਲ ਲਸਣ 25 ਰੁਪਈਏ ਵਿਕੂਗਾ। ਆਂਹਦਾ ਮੈਂ ਜੀ ਫੇਰ, ਆਂਹਦਾ ਜੀ ਮੈਂ ਹੁਣ ਡਾਂਗ ਫੜੂੰਗਾ। ਗੱਲ ਸਮਝ ਲੱਗਣ ਦੀ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ,
ਅਸੀਂ ਇੱਥੇ ਆਏ ਹਾਂ ਕਾਨੂੰਨ ਰੱਦ ਕਰਾਉਣ, ਅਸੀਂ ਇੱਥੇ ਆਏ ਬਿਜਲੀ ਦਾ ਬਿੱਲ, ਉਹ ਬਿਜਲੀ ਦਾ ਬਿੱਲ 10 ਰੁਪਏ ਜੁੜਨ ਤੋਂ ਸ਼ੁਰੂ ਹੋਣਾ, 10 ਰੁਪਏ ਜੁੜਨ ਤੋਂ, ਉਹ 10 ਰੁਪਏ ਜੁੜਨ ਤੋਂ ਤੇ ਬੰਬੀ ਦੀ ਜਿਹੜੀ ਆ ਸਬਸਿਡੀ ਖਤਮ ਹੋ ਜਾਣੀ। ਕਿਉਂ ਬੀਬੀ, ਕੀ ਲੱਗੂਗਾ ਬਿੱਲ ਮੁੜ ਕੇ? 15,000 ਰੁਪਈਆ। ਸਾਰੀ ਚੂਣੀ ਫੂਣੀ ਵੇਚ ਲਾਂਗੇ, ਸਾਡੇ ਕੋਲ ਮਹੀਨੇ ਦਾ 15,000 ਰੁਪਈਆ ਨਹੀਂ ਬਣਨਾ। ਆ ਗਰੀਬਾਂ ਦੇ ਲਾਟੂ ਗੁੱਲ ਹੋ ਜਾਣੇ। ਐਵੇਂ ਨਹੀਂ ਆਏ ਅਸੀਂ, ਇਹ ਕਾਨੂੰਨ ਰੱਦ ਕਰਾਉਣੇ। ਮੈਂ ਅਖੀਰ 'ਚ ਗੱਲ ਖਤਮ ਕਰ ਦੇਣ ਲੱਗਾ। ਪਹਿਲੀ ਲੜਾਈ ਜਿਹੜੀ 14 ਤੋਂ 18 ਤੱਕ ਲੱਗੀ ਆ, ਕਾਹਦੀ? ਮੰਡੀਆਂ ਦੀ ਲੜਾਈ। ਜਿਹੜੀ ਦੂਜੀ ਲੜਾਈ ਲੱਗੀ ਆ 6 ਸਾਲ, 38 ਤੋਂ 45 ਤੱਕ, ਮੰਡੀਆਂ ਦੀ ਲੜਾਈ। ਆਹ ਲੜਾਈ ਤੁਸੀਂ ਸ਼ੁਰੂ ਕੀਤੀ, ਅਸਲ ਲੜਾਈ 217 ਮੁਲਕਾਂ ਦੀ। ਮੰਡੀਆਂ ਸਾਡੇ ਕੋਲ ਖੋਣ ਲੱਗੇ ਸੀ, ਜ਼ਮੀਨ ਸਾਡੇ ਕੋਲ ਖੋਣ ਲੱਗੇ ਸੀ, ਚੀਜ਼ਾਂ ਸਾਡੇ ਕੋਲ ਖੋਣ ਲੱਗੇ ਸੀ, ਅਸੀਂ ਵਿੱਚ ਦੀਵਾਰ ਬਣ ਕੇ ਬਹਿ ਗਏ। ਸੋ ਇਸ ਕਰਕੇ ਤਕੜੇ ਹੋ, ਹੌਸਲਾ ਕਰੋ, ਗੁਰੂ ਗੋਬਿੰਦ ਸਿੰਘ ਦੇ ਜਾਏ ਬਣੋ। ਇੱਥੇ ਕਿਤਾਬਾਂ ਲਿਖੀਆਂ ਹੋਈਆਂ ਵਾ, ਕਦੀ ਅੱਗੇ ਤੇ ਕਦੀ ਪਿੱਛੇ। ਇੰਜਣ ਕਿਤਨਾ ਚੱਲਦਾ? ਫੱਕ ਫੱਕ ਫੱਕ, 2 ਸਟੈਪ ਫਾਰਵਰਡ। ਕਿਉਂ ਜੀ? 1 ਸਟੈਪ ਬੈਕਵਰਡ। ਕਦੀ 1 ਸਟੈਪ ਫਾਰਵਰਡ, 2 ਸਟੈਪ ਕਿਉਂ ਕੁੜੀਓ? ਇਤਨਾ ਕਰਕੇ ਅੱਗੇ ਜਾਣਾ। ਸੋ ਇਹਨਾਂ ਸ਼ਬਦਾਂ ਨਾਲ ਮੈਨੂੰ ਆਸ ਆ, ਪਿੰਡ ਪਿੰਡ ਪਹੁੰਚਾ ਦਿਓ ਮੋਰਚੇ ਨੂੰ ਦੁਬਾਰਾ, ਫਿਰ ਮੋਢੇ ਨਾਲ ਮੋਢਾ ਲੱਗ ਜਾਏ ਇੱਥੇ ਇਹਨਾਂ ਸ਼ਬਦਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਡਾਕਟਰ ਸਤਨਾਮ ਸਿੰਘ ਜੀ ਅਜਨਾਲਾ, ਉਹਨਾਂ ਤੋਂ ਬਾਅਦ ਬਲਦੇਵ ਸਿੰਘ ਜੀ ਨਿਹਾਲਗੜ੍ਹ ਸੂਬਾ ਜਨਰਲ ਸਕੱਤਰ ਆਲ ਇੰਡੀਆ ਕਿਸਾਨ ਸਭਾ, ਉਹ ਪਹੁੰਚ ਗਏ ਮਾਈਕ 'ਤੇ। ਇੱਕ ਜ਼ਰੂਰੀ ਬੇਨਤੀ ਕਰਨੀ, ਅਨਾਊਂਸਮੈਂਟ ਕਰਨੀ ਆ। ਇੱਕ ਭੈਣ ਜੀ ਆ ਸਟੇਜ 'ਤੇ ਆਪਣੇ ਕੋਲ ਬੈਠੇ ਆ, ਇਹਨਾਂ ਦਾ ਮੋਟਰਸਾਈਕਲ ਗੋਲਡਨ ਹੱਟ ਤੋਂ ਸਪਲੈਂਡਰ ਮੋਟਰਸਾਈਕਲ ਆ ਜੋ ਚੋਰੀ ਹੋ ਗਿਆ, ਨਾਲ ਹੀ ਕੱਪੜਿਆਂ ਦਾ ਬੈਗ ਆ, ਮੋਬਾਈਲ ਵੀ ਵਿੱਚ ਹੀ ਆ, ਹੋਰ ਵੀ ਇਹਨਾਂ ਦਾ ਕੀਮਤੀ ਸਮਾਨ ਉਹਦੇ ਵਿੱਚ ਆ। ਇਹ ਦੱਸ ਰਹੇ ਸੀ ਕਿ ਬੜੀ ਮੁਸ਼ਕਲਾਂ ਦੇ ਨਾਲ ਉਹ ਮੋਟਰਸਾਈਕਲ ਖਰੀਦਿਆ ਗਿਆ ਵਾ, ਅਤੇ ਜਿੱਥੇ ਵੀ ਕਹੇ, ਪਹਿਲੀ ਗੱਲ ਤਾਂ ਇਹ ਕੰਮ ਹੋਣਾ ਹੀ ਨਹੀਂ ਚਾਹੀਦਾ ਇਸ ਮੋਰਚੇ ਦੇ ਵਿੱਚ। ਇਹਨਾਂ ਦਾ ਨੰਬਰ ਨੋਟ ਕੀਤਾ ਜਾਵੇ ਮੋਟਰਸਾਈਕਲ ਦਾ, PB05J34410। ਇਹ ਮੋਟਰਸਾਈਕਲ ਤੁਹਾਨੂੰ ਕਿਤੇ ਵੀ ਦਿਖਾਈ ਦਿੰਦਾ ਜਾਂ ਕੋਈ ਵੀ ਇਹਨੂੰ ਸ਼ਰਾਰਤੀ ਅਨਸਰ ਲੈ ਕੇ ਗਿਆ ਵਾ, ਤਾਂ ਤੁਰੰਤ ਭੈਣ ਜੀ ਉਹਨਾਂ ਦਾ ਨੰਬਰ ਨੋਟ ਕਰੋ, ਉਹਨਾਂ ਨੂੰ ਸੰਪਰਕ ਕਰੋ ਜਾਂ ਸਟੇਜ ਦੇ ਉੱਪਰ ਜਾਣਕਾਰੀ ਦਿਓ। 80 12, ਫਿਰ ਹੈਗਾ ਜੀ 246, ਇਹ ਨੰਬਰ ਹੈ ਇਹਨਾਂ ਦਾ। ਹਾਂਜੀ, 80 1 22 ਆ, 000046 ਨੰਬਰ ਆ। ਇਹਨਾਂ ਨੂੰ ਉਹ ਤੁਸੀਂ ਇਹਨਾਂ ਦੀ ਪੂਰ ਜ਼ੋਰ ਨਾਲ ਬੇਨਤੀ ਆ ਕਿ ਤੁਸੀਂ ਇਹਨਾਂ ਦੇ ਮੋਟਰਸਾਈਕਲ ਨੂੰ ਲੱਭਣ ਵਿੱਚ ਸਹਾਇਤਾ ਕਰੋ। ਆਓ ਜੀ ਨਿਹਾਲਗੜ੍ਹ ਜੀ। ਵਿਸ਼ਵ ਪੱਧਰੀ ਲਗਾਤਾਰ ਚੱਲ ਰਹੇ ਇਸ ਇਤਿਹਾਸਿਕ ਧਰਨੇ ਵਿੱਚ ਅੱਜ ਦੇ ਦਿਨ ਸ਼ਾਮਿਲ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਭੈਣੋ, ਨੌਜਵਾਨੋ ਅਤੇ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਸਾਨੂੰ ਲੰਮਾ ਸਮਾਂ ਹੋ ਗਿਆ ਇਸ ਲੜਾਈ ਦੇ ਦੌਰਾਨ। ਸਾਡੀਆਂ ਮੰਗਾਂ ਨੇ 3 ਕਾਨੂੰਨਾਂ ਨੂੰ ਵਾਪਸ ਕਰਾਉਣਾ, ਬਿਜਲੀ ਬਿੱਲ ਨੂੰ ਜਿਹੜਾ ਹੈਗਾ ਉਹ 'ਤੇ ਅਮਲ ਨਾ ਕਰਨਾ, ਔਰ ਪਰਾਲੀ ਦਾ ਜਿਹੜਾ ਕਾਨੂੰਨ ਹੈ ਉਹਨੂੰ ਵੀ, ਆਰਡੀਨੈਂਸ ਹੈ ਉਹਨੂੰ ਵਾਪਸ ਲੈਣਾ। ਸੋ ਭਰਾਵੋ, ਇਹਨਾਂ ਸਾਰੀਆਂ ਗੱਲਾਂ 'ਤੇ ਅਸੀਂ ਲਗਾਤਾਰ ਪਿਛਲੇ 7 ਮਹੀਨਿਆਂ ਤੋਂ ਲੜਾਈ ਲੜਦੇ ਆ ਰਹੇ ਹਾਂ, ਔਰ ਇਸ ਸਮੇਂ ਦੌਰਾਨ ਅਨੇਕਾਂ ਤਰ੍ਹਾਂ ਦੇ ਜੋ ਸੰਘਰਸ਼ ਅਸੀਂ ਆਪਣੇ ਇਲਾਕਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੂਬਾਈ ਪੱਧਰ 'ਤੇ ਚਲਾਏ, ਅਖੀਰ ਦੇ ਵਿੱਚ ਪਿਛਲੇ ਸਮੇਂ ਤੋਂ ਲਗਾਤਾਰ 2 ਮਹੀਨਿਆਂ ਤੋਂ ਵੱਧ ਸਮਾਂ ਹੋ ਗਿਆ ਸਾਨੂੰ ਦਿੱਲੀ ਦੀਆਂ ਸੜਕਾਂ 'ਤੇ ਇਹ ਧਰਨਾ ਲਾਇਆਂ ਨੂੰ, ਔਰ ਇਸ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨਾਂ ਦੀਆਂ ਸ਼ਾਮਲ ਹੋਈਆਂ ਨੇ। ਇਹਨਾਂ 4-5 ਮੁੱਦਿਆਂ 'ਤੇ ਸਹਿਮਤੀ ਬਣਾ ਕੇ, ਭਾਵੇਂ ਉਹਨਾਂ ਦੇ ਵੀ ਵੱਖੋ ਵੱਖ ਵਿਚਾਰ ਹੋਣਗੇ, ਪਰ ਇਹ ਮੁੱਦੇ ਕਿਸਾਨੀ ਦੇ ਅੱਜ ਦੇ ਕਰੰਟ ਇਸ਼ੂ ਨੇ ਜਿਨ੍ਹਾਂ ਦਾ ਨਿਵਾਰਨ ਕਰਾਉਣਾ ਜ਼ਰੂਰੀ ਬਣਦਾ ਸੀ।
इसलिए सब की लोड़ बन गई सी कि इन्हां मुद्दियां नूं जेकर हल कराउणा है तां सानूं सारयां नूं इकट्ठा होना पएगा और असी लगातार इन्हां मंगां नूं लैके संघर्ष करदे आ रहे हां। साडी धरने मजारियां ते इत्थे तक भी इह गल अगे रही है, पर जदों असी इत्थे आए हां तां कुछ शरारती अंसरां ने इस धरने दे विच घुसपैठ करन दीआं कोशिशां कीतीआं और किसे ना किसे तरह उहदे विच अपने आप की शमूलियत करन वास्ते कामयाब भी होए। और मैं सारे किसान वीरां नूं इस धरने विच शामिल होए लोकां नूं संयुक्त मोर्चे की तरफ तो ये दस देना चाहुंना कि ये मोर्चा सिर्फ किसानी लई है, इहदा ना कोई मकसद राजनीतिक है ना इहदा मकसद कोई धार्मिक है। सो जिहड़े भी बुलारे जां कोई गीत रखण वाले साथी इत्थे आउंदे ने उहनां नूं समझ लैणा चाहीदा है कि इसे किसानी मुद्दियां ते केंद्रित करके अपनी गल करिए। तो इधर उधर जिहड़ियां गल्लां कर रहे ने तां उहदा नुकसान सानूं लगातार हो रहा है और लगातार किसान मोर्चे संयुक्त मोर्चे दे आगू ये अपीलां तुहानूं बार बार करदे आ रहे ने कि इह सिर्फ किसानां दा मोर्चा है, इत्थे किसानी मंगां लई उहनां नूं किवें हल कराया जावे, सरकार दे नाल किवें लड़ाई दित्ती जावे, ये सारियां गल्लां ते ही विचार होण। इत्थे जदों होर गल्लां हुंदियां ने तां मोर्चे दी जिहड़ी असली दिशा है उह तों लांभे जाण दी गल हुंदी है, उह कई तरह दे बवाल खड़े करदी है, उहदा जिहड़ा प्रतख प्रमाण असीं अपणियां अखां नाल लगातार देखदे भी आ रहे हां। और बहुत सारे इहो जिहे लोक ने जिन्हां दा पिछले 7 महीनों तों इन्हां कानूनां नूं रद्द कराउण वाले संघर्षां दे विच कोई योगदान नहीं, ना ही वह इन्हां दे हित विच ने, सिर्फ अपनियां रोटियां सेकण दे वास्ते इन्हां साडे मंचां दा जिहड़ा उहनां दी वरतों कर रहे ने, जो बड़ी मदभागी गल है। इहदा कारण भी मैं स्पष्ट दस देना चाहुंदा कि साडे भी मन जिवें मित्तों पहले साडे आगू दस के गए ने, सानू मानसिक तौर ते मानसिक तौर ते और विचारधारक तौर ते जिन्ना तर असी स्पष्ट नहीं होवांगे तां साडे विच्चों उन्हां लोकां नूं हंगारा मिलदा रहेगा, जदों उह हंगारा मिलदा रहेगा तां साडे अंदोलन दा भी नुकसान हुंदा रहेगा, जिस दी भरवाई असी लंबे समय तक नहीं कर सकांगे। सो मेरी बेनती है कि इहो जे लोकां दे चालां दे विच ना आओ। बहुत सारे लोग ट्रालियां दे विच जाके भी प्रचार करदे ने, जिहड़े साडे जथेबंदी दे वलंटीयर होणगे जां जथेबंदियां दे आगू होणगे जां अपनी उस जथेबंदी दी जिहदी उह ट्राली होएगी जां उहदे नाल संबंध रखदे होण, उहनां दी ही गल सानूं सुननी चाहीदी है। कोरा जवाब सानू दूसरे लोगों देना चाहिए। सो भरावो अज जिहड़ा परसों का साडा 26 जनवरी का एक्शन सीगा, मैं समझदा वो एक सफल एक्शन होया। दुनिया के सारिया लोगों ने उन्हें एक नज़र नाल वेख्या, एडा वड्डा इतिहासक जिहड़ा एक्शन है ये दुनिया के ना पहला कदे होया विश्व पद्धर ते, ना कोई राजनीतिक पार्टी ना कोई किसी तरह का संगठन एडा वड्डा जिहड़ा एक्शन नहीं कर सकता। ये साडे अंदोलन की प्राप्ति रही है जिहदे विच 99.100 दे विचों 99.9% लोग शामिल ने, इहदी सफलता का कारण बने ने, और जिहदे विच 10 लख लोग शामिल होए ने और 1.5 लख तो उपर ट्रैक्टर इस मार्च के शामिल होए है। सो एडे वड्डे अंदोलन दे विच एक्शन दे विच थोड़ी वोड़ी गलती भी जे हुंदी है तां उह कोई वड्डी उहनूं मानता नहीं दित्ती जाणी चाहीदी। साडे इक ब्याह हुंदा है जिहदे विच 150 तों लै के 500,000 तक समर्था मुताबक लोक कत्तर आपां सद्दा दे के इकट्ठे करदे हां, उहदे विच भी आपां बड़ी इह कामना करदे हां कि साडा ब्याह है जिहड़ा सुखी सांदी लंघ जावे, पर साडा जिहड़ा अंदोलन है साडी तरफों ये बड़ा सुखी सांदी लंघे, ये असी साडे लोगों ने वड्डी शमूलियत की है और ये 99.9% कामयाब होया, 0% एक जिहड़ी नाकामी हुई है वह साडे नाल जो गदार लोग चल रहे ने उन्हां वल्लों देखण चाहुंदी है। पर क्योंकि
जेडे गदार ने मेरे तो पहला एक वीर जिहड़ा इत्थे बोल के गया सी उन्हें कहा सी कि दुश्मन ने दुश्मन इन्ना चला के उन्हें गोली साढ़े कंधे ते धर के चलाई है। मैं इस गल नाल सहमत नहीं, गोली उन्हें दुश्मन की बुक्कल बैठ के चली है, साढ़े कंधे उत्ते नहीं चली, साढ़े कंधे दे असी नेड़े किसी नूं फटकन नहीं दिता। साडा कंधा अज भी उस तरह साढ़े वास्ते है और अगे वास्ते भी साढ़े वास्ते इन्हां किसानां दी जद्दोजहद वास्ते रहेगा। ये किसी नूं भुलेखा होना नहीं चाहिंदा कि असी अपने कंधे तो इन्ने अवेसले रहांगे। सो जो 26 तरीक दे विच कोई घटना वापरी है उहदे विच सरकार दा सीधा हथ है, सरकार दी शमूलीयत है। कुछ गद्दार किस्म दे लोग जो साडे मूहरे बैठे ने ओह कुछ होर लोग जिहड़ियां साडियां स्टेजां ते भी कर तरह तरह दियां गल्लां करके गए ने ओह इहदे विच पूरी तरह नंगे हो चुके ने, जिन्हां नूं सरकार ने असी जिहड़े नूं अज कुंडली बार्डर कहिंदे आ हरियाणे दा हिस्सा है, दूसरा पासे संघू बार्डर है जिहड़ा ਉਹ ਅਸੀਂ ਕਦੇ ਕਦੇ ਕ੍ਰੋਸ ਨਹੀਂ ਕੀਤਾ 26 ਜਨਵਰੀ ਤੋਂ ਪਹਿਲਾਂ। ਉਸ ਦੇ ਅੰਦਰ ਜਿਹੜੇ ਲੋਕ ਬੈਠੇ ਨੂੰ ਉਹਨਾਂ ਨੂੰ ਮੈਂ ਵੀ ਪੁੱਛਦਾ, ਤੁਸੀਂ ਵੀ ਸਵਾਲ ਕਰੋ, ਸਾਰਾ ਜਗਤ ਸਵਾਲ ਕਰੇ ਵੀ ਤੁਹਾਨੂੰ ਇੱਥੇ ਬੈਠਣ ਦੀ ਕਿਹਨੇ ਇਜਾਜ਼ਤ ਦਿੱਤੀ ਹੈ ਜਦੋਂ ਸਾਡਾ ਇੱਕ ਮੋਟਰਸਾਈਕਲ ਵੀ ਉਸ ਪਾਸੇ ਨਹੀਂ ਜਾ ਸਕਦਾ, ਟਰੈਕਟਰਾਂ ਨੇ ਤਾਂ ਜਾਣਾ ਕੀ ਹੈ। ਕਿ ਇਹ ਸਿੱਧੀ ਸਪਸ਼ਟ ਸਰਕਾਰ ਨਾਲ ਮਿਲੀ ਭੁਗਤ ਨਹੀਂ ਸਾਡੇ ਇਸ ਅੰਦੋਲਨ ਨੂੰ ਫੇਲ ਕਰਨ ਵਾਸਤੇ, ਉਹਨਾਂ ਦੀਆਂ ਪੂਰੀਆਂ ਚਾਲਾਂ ਇਹਨਾਂ ਨੇ ਚੱਲੀਆਂ ਨੇ ਔਰ ਦੁਸ਼ਮਣ ਦੀ ਬੁੱਕਲ 'ਚ ਬੈਠੇ ਨੇ ਇਸ ਵਕਤ ਵੀ। 26 ਜਨਵਰੀ ਤੋਂ ਪਹਿਲਾਂ ਦੀ ਰਾਤ ਨੂੰ ਦਿੱਲੀ ਪੁਲਿਸ ਦੇ ਵੱਡੇ ਅਧਿਕਾਰੀ ਉਹਨਾਂ ਨਾਲ ਮੀਟਿੰਗਾਂ ਕਰਦੇ ਨੇ ਕਿ ਉਹਨਾਂ ਤੋਂ ਪਹਿਲਾਂ ਜਾ ਕੇ ਤੁਸੀਂ ਨਾਕਾ ਤੋੜ ਦਿਓ, ਨਾਕੇ ਦੇ ਉੱਤੇ ਵੀ ਆਹ ਜਿਹੜੀਆਂ ਪਈਆਂ ਨੇ ਛੋਟੇ ਛੋਟੇ ਬੈਰੀਕੇਡ ਜਿਨ੍ਹਾਂ ਨੂੰ ਅਸੀਂ ਲੱਤ ਨਾਲ ਪਰੇ ਕਰ ਸਕਦੇ ਹਾਂ ਉਹ ਲੱਗੇ ਹੋਏ ਸੀ ਇਹ ਦੱਸਣ ਵਾਸਤੇ ਵੀ ਇਹ ਬੈਰੀਕੇਡ ਤੋੜ ਕੇ ਆਏ ਨੇ। ਪਰ ਮੋਦੀ ਸਾਹਿਬ ਦਾ ਜਿਹੜਾ ਜਿਨ੍ਹਾਂ ਕੋਲ ਗ੍ਰਹਿ ਵਿਭਾਗ ਹੈ ਅਮਿਤ ਸ਼ਾਹ ਉਹਦੀ ਪੁਲਿਸ ਦਾ ਸਿੱਧਾ ਸਪਸ਼ਟ ਸੀਗਾ ਕਿ ਇਹਨਾਂ ਨੂੰ ਰੋਕਣਾ ਨਹੀਂ, ਇਹਨਾਂ ਨੂੰ ਲਾਲ ਕਿਲੇ ਤੱਕ ਜਾਣ ਦੇਣਾ। ਕਿਉਂ ਜਾਣ ਦੇਣਾ? ਇਹਦੇ ਵਿੱਚ ਇੱਕ ਵੱਡੀ ਚਾਲ ਇਸ ਸਰਕਾਰ ਦੀ ਸੀਗੀ। ਜਿਹੜਾ ਇਹ ਅੰਦੋਲਨ ਹੈ ਇਹਨੂੰ ਨਾ ਇਹ ਐਡਾ ਵੱਡਾ ਅੰਦੋਲਨ ਬਣ ਚੁੱਕਿਆ, ਇਹਨੂੰ ਪੰਜਾਬੀਆਂ ਨੇ ਔਰ ਸਿੱਖਾਂ ਨੇ ਸ਼ੁਰੂਆਤ ਕੀਤਾ। ਸਿੱਖਾਂ ਨੇ ਇਸ ਕਰਕੇ ਮੈਂ ਕਹਿਣਾ, ਵੈਸੇ ਨਹੀਂ ਕਹਿਣਾ ਚਾਹੀਦਾ ਕਿਉਂਕਿ ਜਿੰਨੀ ਕਿਸਾਨੀ ਆ ਉਹਦੇ ਵਿੱਚ ਵੱਡਾ ਹਿੱਸਾ ਕਿਸਾਨ ਜੇ ਸਿੱਖਾਂ ਦਾ ਹੈ। ਇਸ ਲਈ ਇਹ ਗੱਲ ਜਾਣ ਬੁੱਝ ਕੇ ਮੀਡੀਆ ਦੇ ਵਿੱਚ ਵੀ ਫੈਲਾਈ ਜਾ ਰਹੀ ਹੈ ਔਰ ਜਦੋਂ ਲਗਾਤਾਰ ਅਸੀਂ ਇਹਨਾਂ ਮੀਟਿੰਗਾਂ ਦੇ ਵਿੱਚ ਜਾਂਦੇ ਹਾਂ, 12 ਮੀਟਿੰਗਾਂ ਦੇ ਵਿੱਚ ਗਏ ਹਾਂ ਤਾਂ ਕ੍ਰਿਸ਼ੀ ਮੰਤਰੀ ਨੇ ਵਾਰ ਵਾਰ ਇਹੀ ਕਿਹਾ ਕਿ ਇਹ ਅੰਦੋਲਨ ਤਾਂ ਵੱਧ ਤੋਂ ਵੱਧ ਪੰਜਾਬ ਜਾਂ ਹਰਿਆਣੇ ਤੱਕ ਸੀਮਿਤ ਹੈ, ਤੁਸੀਂ ਸਾਰੇ ਹਿੰਦੁਸਤਾਨ ਦੀ ਗੱਲ ਕਰਦੇ ਹੋ, ਅਸੀਂ ਦੇਖਣਾ ਸਾਰੇ ਹਿੰਦੁਸਤਾਨ ਨੂੰ। ਇਸ ਲਈ ਹਿੰਦੁਸਤਾਨ ਦੇ ਲੋਕ ਅੱਧਿਆਂ ਤੋਂ ਬਹੁਸੰਮਤੀ ਲੋਕ ਔਰ ਇਸ ਦੇਸ਼ ਦੇ ਵਿੱਚ ਜਿਹੜੀਆਂ ਸੂਬਾਈ ਸਰਕਾਰਾਂ ਨੇ ਉਹਨਾਂ ਦੀ ਬਹੁਸੰਮਤੀ ਇਹਨਾਂ ਕਾਨੂੰਨਾਂ ਦੇ ਹੱਕ 'ਚ ਹੈ ਵੀ ਜੇ ਕਾਨੂੰਨ ਆ ਜਾਣਗੇ ਤਾਂ ਕਿਸਾਨੀ ਦਾ ਵੱਡਾ ਭਲਾ ਜਿਹੜਾ ਹੋਣ ਜਾ ਰਿਹਾ ਹੈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦਿਆਂ ਵੀ ਉਹੀ ਗੱਲ ਜਿਹੜੀ ਵਾਰ ਵਾਰ ਸਰਕਾਰ ਸਿੱਧ ਕਰਨਾ ਚਾਹੁੰਦੀ ਸੀ ਉਹਨੇ ਆਪਣੀ ਕੋਸ਼ਿਸ਼ ਦੇ ਨਾਲ ਆਪਣੀ ਚਲਾਕੀ ਦੇ ਨਾਲ ਸਾਡੇ ਵਿੱਚੋਂ ਗਦਾਰਾਂ ਨੂੰ ਚੁਣ ਕੇ ਲਾਲ ਕਿਲੇ ਦੇ ਉੱਤੇ ਧਾਵਾ ਬੁਲਾਇਆ, ਲਾਲ ਕਿਲੇ ਲੈ ਕੇ ਗਏ ਔਰ ਲਾਲ ਜਦੋਂ ਕਿ ਸਾਡਾ ਨਿਸ਼ਾਨਾ 3 ਕਾਨੂੰਨਾਂ ਬਿਜਲੀ ਬਿੱਲ ਪਰਾਲੀ ਵਾਲੇ ਕਾਨੂੰਨ ਆਰਡੀਨੈਂਸ ਨੂੰ ਰੱਦ ਕਰਵਾਉਣਾ ਸੀ। ਇਹ 5ਵੀਂ ਗੱਲ ਜਿਹੜੀ ਹੈ ਲਾਲ ਕਿਲੇ ਦੇ ਅੰਦਰ ਜਾਣ ਵਾਸਤੇ, ਇਹ ਪਿਛਲੇ 7 ਮਹੀਨਿਆਂ ਤੋਂ ਅਸੀਂ ਤਾਂ ਕਦੇ ਨਹੀਂ ਪ੍ਰਚਾਰੀ ਲਾਲ ਕਿਲੇ ਦੇ ਵਿੱਚ ਜਾਣਾ। ਜੇ ਹੁਣ ਚਲੇ ਗਏ ਕੀ ਇਸ ਕਿਸਾਨੀ ਦਾ ਭਲਾ ਹੋ ਗਿਆ? ਪਾਰਲੀਮੈਂਟ ਨੂੰ ਘੇਰ ਲਾਂਗੇ ਅਤੇ ਉਹਦਾ ਕੀ ਭਲਾ ਹੋ ਜਾਣਾ? ਸਾਡੀ ਮੰਗ ਹੈ ਜਿਹੜੀ ਉਹ ਸ਼ਾਂਤੀਪੂਰਨ ਤਰੀਕੇ ਨਾਲ ਅਸੀਂ ਮਨਾ ਸਕਦੇ ਹਾਂ, ਉਹ ਲਗਾਤਾਰ ਅਸੀਂ ਸੰਘਰਸ਼ ਦੇ ਵਿੱਚ ਬੈਠੇ ਹਾਂ। ਇਸ ਕਰਕੇ ਉਹ ਇਸ ਪਿਛਲੀ ਜਿਹੜੀ ਲੜਾਈ ਹੈ ਹੁਣ ਤੱਕ ਦੀ ਉਹ ਸ਼ਾਂਤੀਪੂਰਨ ਰਹਿ ਕੇ ਹੀ ਲੜੀ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਨੂੰ ਸ਼ਾਂਤੀਪੂਰਨ ਰੱਖਿਆ ਜਾਣਾ ਚਾਹੀਦਾ ਹੈ। ਲਾਲ ਕਿਲੇ 'ਤੇ ਝੰਡਾ ਚਲਾਉਣ ਵਾਲੇ ਗਦਾਰ ਔਰ ਜਿਨ੍ਹਾਂ ਨੇ ਇੱਥੋਂ ਹੁੰਗਾਰਾ ਦੇ ਕੇ ਇੱਥੋਂ ਬੜੀ ਉਸ ਨਾਲ ਲੋਕਾਂ ਨੂੰ ਇੱਧਰ ਨੂੰ ਤੋਰਿਆ, ਉਹ ਲੋਕ ਵੀ ਇਸ ਗੱਲ ਤੋਂ ਮੁੱਕਰ ਗਏ। ਉਹਨਾਂ ਨੇ ਕਿਹਾ ਵੀ ਅਸੀਂ ਤਾਂ ਲੋਕਾਂ ਨੂੰ ਲਾਲ ਕਿਲੇ ਤੋਂ ਹਟਾਉਣ ਗਏ ਸੀ, ਇੱਡੀ ਕਿੱਡੀ ਮਾੜੀ ਗੱਲ ਹੈ ਵੀ ਆਪ ਹੀ ਲੋਕਾਂ ਨੂੰ ਉੱਧਰ ਨੂੰ ਤੋਰ ਕੇ ਉਸ ਤੋਂ ਬਾਅਦ ਜਦੋਂ ਉਹਨਾਂ 'ਤੇ ਸ਼ਿਕੰਜਾ ਕੱਸਦੀ ਹੈ ਸਰਕਾਰ ਜਾਂ ਲੋਕਾਂ ਦੇ